یہ تھے میرے انتہائی واجب الاحترام بابا سید مظہر علی شیرازی، جو کہ اپنے مخصوص انداز میں خاتون قیامت کو پرسہ پیش کر رہے تھے۔ اس سے پہلے کہ اپنے واجب الاحترام کو زیبے میں بر ہونے کی دعوت دوں، یہ ایک اعلان سماعت فرما لیں جی۔ 25 ذی الحج کو امام بارگاہ قصر شبیر شاہ سید گرو میں بابا رضی شاہ جی کے زیر اہتمام ایک مجلس عزا ہوگی، جس میں آغا علی حسین قمی، علامہ محمد عباس رضوی، سید مظہر علی شیرازی، ذاکر محمد حسین شاہ، ذاکر ملک علی رضا کھوکر، ذاکر تقی عباس قیامت، غلام عباس جپا، عمران حیدر کاظمی، صفدر عباس نوتک، اسحاق ترابی، مرتضیٰ مہدی، ذاکر غلام جعفر رضا افگڑ موڑ اور دیگر علماء و ذاکرین خطاب فرمائیں گے۔ تمام سادات و مومنین کو اس مجلس اعضاء میں بھرپور شرکت کی استدعا ہے۔ ایک اور اعلان سنا سنوا لیں، 26 مئی کو امام بارگاہ کاظمی سادات بر جمال میں ایک روزہ مجلس اعضاء ہوگی، جس میں علامہ اسحاق ترابی اور ذاکر سردار وسیم عباس بلوچ لالیاں ٹھیک 2 سے 3 بجے خطاب فرمائیں گے۔ ان کے بعد ذاکر عمران عباس قمی اور ذاکر مدثر اقبال جھامرا اور دیگر علماء و ذاکرین خطاب فرمائیں گے۔ یہ 25 مئی کو امام بارگاہ کاظمی سادات بر جمال میں مجلس اعضاء ہوگی۔ تمام سادات و مومنین کو مجلس اعضاء میں بھرپور شرکت کی استدعا ہے۔ صلوات سارے مل کے بلند آواز نہ پڑھو، سلوات پڑھنا عظیم عبادت ہے، مل کے بلند آواز نال سلوات پڑھو۔ میری حیات میں ہر وقت چین رہتا ہے، بہت مہربانی جی، میری حیات میں ہر وقت چین رہتا ہے، میری حیات میں ہر وقت چین رہتا ہے، میں دین عشق پہ ہوں مجھ پہ یہ دین رہتا ہے، میں دین عشق پہ ہوں مجھ پہ یہ دین رہتا ہے، یزید مجھ سے بھی بیعت طلب نہیں کرتا، کیوں؟ اسے پتا ہے کہ مجھ میں حسین رہتا ہے۔ جنہوں جنہوں نام علی چنگا لگتا ہے ہاتھ بلند کر کے حیدری، بہت مہربانی، بہت شکریہ۔ بادشاہ حسین آپ کو عزتوں کے ساتھ آباد شاد رکھے۔ اب میں دعوت خطاب دے رہا ہوں میرے انتہائی واجب الاحترام ذکر مولا مظلوم کربلا کا ایک معتبر نام قاری القصائد شہنشاہ ذکر مصائب ذاکر ملک منیر حسین کھوکر سے کے بوزے بھی ممبر ہوں، بر محمد و آل محمد بلند تار صلوات۔ تھوڑا جو ہے نا اللہ تبرکن سورت فاندی، بسم اللہ الرحمن الرحیم، الحمد للہ الرحمن الرحیم، مالک بسم اللہ الرحمن الرحیم، سلوات سارے حضرات مل کے بلند آواز نال پڑھو، اللہم صلی علی محمد و آل محمد۔ ایک مہربانی کر سو، جنت دیاں فرنٹ سیٹاں خالی نے، سارے تھوڑا جا اتھے اگے آ جا سو، تھوڑا جا مجلس دا ماحول بن سی، فرنٹ والے اگر ٹر سو نا پچھلے نال رل سن، بھائی جان تھوڑا تھوڑا اگے آ جاؤ نا تسی، فرنٹ والے اگر ٹر سو، مہربانی کر سو جناب تسی بھی تھوڑا تھوڑا بس اگے آ جاؤ۔ عزادار امام حسین علیہ السلام دے مجلس دی زینت نے تے اجازت ہوئے تو میں نوکری پاک شروع کراں گی۔ ایک سلوات میرے بادشاہ دی عزت و عظمت تے بلند آواز نال پڑھو، اللہ نعرہ تکبیر، انج نہیں پوری جرت نال بولو، نعرہ تکبیر، نعرہ رسالت، نعرہ رسالت، مل کے نعرہ حیدری، ول نعرہ حیدری یا علی علیہ السلام۔ صلوات میرے بادشاہ دی عزت و عظمت تے بلند آواز نال پڑھو، اللہم صلی علی
محمد والے محمد. مالک ڈاکٹر صاحب دے بھائی دے درجات بلند فرماوے, اور مالک انہاں نو شہزاد علی اکبر دے ماتمی شمار فرماوے. یہ مجلس نہیں ایک نور کا گلدستہ ہے, جاگنے بھائی, یہ مجلس نہیں ایک نور کا گلدستہ ہے, کل فوج ملائک یہاں صف بستہ ہے, سو باتوں کی ایک بات سناتا ہے انیس, فردوس میں جانے کا یہی رستہ ہے. سارے بولو یا علی علیہ السلام. بہت مہربانی, آباد رہو. کیونکہ سال ثواب دی مجلس سے دل چاہندا ہے جو اس سے ضمن جناب نو چار سطرہ میں سناواں چاہ. شہید ہو کے جو دار فنا سے اٹھتا ہے, تو جو ہے بولو تو صحیح یار. شہید ہو کے جو دار فنا سے اٹھتا ہے, حسین پاک کی ماں کی دعا سے اٹھتا ہے, مرے حسین کے غم میں کوئی زمانے میں دفن جہاں بھی کرو کربلا سے اٹھتا ہے. سبحان آباد. مقام سدرہ دی شاعر منگدام, مقام سدرہ دی بولو شاعر منگدام, میں تما لالچ بغیر منگدام, میں روز لنگر علی دا کھا کے علی دے پتراں دی خیر منگدام. سلوات میرے بادشاہ دی عزت و عظمت تے بلند آواز نال پڑھو. اعوذ باللہ من الشیطان الرجیم, بسم اللہ صلات و سلام علی اشرف الانبیاء والمرسلین, صلوات نہیں جی نہیں, صلوات یقیناً ہر بندے نے یاد ہے, یاد ہے, صلوات بلند آواز نال پڑھو. اللہم صلی اللہ سیدہ دم لوح محفوظ دی تختی تے تیری بدل دیتی تقدیر. آباد بہت مہربان جی, بسم اللہ کرو. اے شہر مدینہ ساڈا اے میرے نانے دی جاگیر. آباد بہت مہربانی جی, بسم اللہ کرم. تو تسی ایڈا سونا سن دے پے ہو, جیڈا سونا سن رہے ہو میرا دل لے کے جناب نو ایڈی سونی ربائی چا سونا ہوا شبیر مولا دی عزت و عظمت. سیدادہ میرا دل ہے کہ ربائی میں تھوڑی جی سمجھا کے تے سجا کے سناوا چاہ سارے اندر ہی پروگرام. ہاتھ بلند کرو ہر بندہ بولے ہے داری یا علی علیہ السلام. بہت مہربانی, پوری کائنات دیاں کتاباں چیک کر, پوری کائنات دے امام چیک کر, قرآن جیسی کلام کوئی نہیں, علی جیسا امام کوئی نہیں. ہاں ہن بولے ہو جویں بولن دا حق ہے جی, بسم اللہ کرو. آئی دی مجلس تے بانی میرے مرشد عباس مولا, پڑھن والے ذاکر دا نام سائیاں دا ادنا جی احمد دا خان منیر حسین. آئی چکے سو سال صدیاں پہلے خم غدیر تک مجلس ہوئیے, جین دھبانی حال آئے لا ہے للہ, ذاکر آئی محمد الرسول اللہ, عنوان آئی علی ولی اللہ.
نعرے بولو علی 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 علی. بہت مہربانی آباد رہو. اے شہر مدینہ ساڈا ہے میرے نانے دی. بولو سارے بولو یا جاگیر. شبیر مولا نے رہب دے نال گل کیتی کون حسین نبیاں دی محنت کو رنگ لاون والا اللہ دی وحدانیت دا اکلوتا عاشق سکلین دی عظمت دا ٹھیکیدار حسین. سبحان اللہ. آباد مدینے دا شہر مقدمہ دائر ایک سوالی ہے ولیا خالی ہے مدینے دیاں گلیاں چمن بطول دیاں دو کلیاں. آباد رہو. بہت مہربانی. چھوٹا دویر جواب ملیا جی شبیر آدھا شہر سادہ ہووے سوالی رووے. آدھا نہ رومن دے بابا منیں دے نانا منیں دے ماں بطول منیں دی. میں ویکھ رہا کچھ عزاداراں دی اکھی چو ہنجو بہرائیاں اے اے معرفت دا رومن. رہب جداں شبیر مولا دے کول گزریا ہے نا امام حسن بادشاہ نے فرمایا نہ رومن دے جتنے عزادار باہر بیٹھے ہو مہربانی کر سو امام حسین علیہ السلام دے ماتمی ہو عزادار ہو اتھے اگے تشریف لے آؤ مجلس پاک اتھے آ جاؤ مہربانی. مل کے نعرہ حیدری. بھائی جان ہن ذہن میرے پاس رکھنے. رہب شبیر مولا کول گزر گیا آئی اگے چلا گیا آئی سیدہ دیو شام دا امیر کربلا دا غریب سدین دئی. آباد رہو. میں بسم اللہ کرم واپس آیا بادشاہ نے فرمایا آ میں تیرا وکیل بن کے وینا نانے دے دربار چاہے آدھے نانا جان اندے مقدر چ اولاد کوئی نہیں. بادشاہ نے فرمایا اندے مقدر چ ایک بیٹا بھی نہیں. شبیر مولا نے دعا دے ہاتھ بلند کیتے پالنے والا اکو ایک پتر دے. مل گیا جدا سات پتر رہب کو ملے نہ سیدادہ رہب قدمہ تر ہے پیا آدھے مولا پہلے تک کچھ نہیں لکھیا ہن سات پتر لکھے کھڑے نے پہلے تک کچھ نہیں لکھیا. شبیر مولا دے چہرے تے جلال آیا سیدہ دا ملو محفوظ دی تختی تے تیری بدل دیتی تقدیر. بولو علی والے سبحان اللہ. آباد اے شہر مدینہ ساڈا اے سیدہ دا ساتھ بچڑے تیکوں مل گئے ہیں تیکوں آدھا حسن دا ویر میرے آڈر چل دے ارشاتے وہ میں کوں آدھن پاک شبیر. سارے بولو یا بہت مہربانی. میں بسم اللہ کرا آباد رو. بی بی آدھی جے آ گیا دا بسم اللہ اے جنت دے رضوان ذرا دیر کرو رک بیر ونجو میرے آئے بیٹھے مہمان. میں بسم اللہ کروں
ਦੁਨੀਆ 'ਚ ਸੈਯਦਾਦਾ ਫਕਤ ਦੋ ਇਬਾਦਤਾਂ ਨੇ, ਪੜ੍ਹਨਾ ਨਮਾਜ਼ ਦਾ, ਰੋਣਾ ਹੁਸੈਨ ਬਾਦਸ਼ਾਹ ਦਾ। ਮੈਂ ਮੁਸੱਦਸ ਦੀ ਸ਼ਕਲ 'ਤੇ ਦੋ ਵਹਿਣ ਸੁਣਾਉਣਾ ਚਾਹੁੰਦਾ। ਤੁਸਾਂ ਕਈ ਦਫ਼ਾ ਦੇ ਸ਼ਾਮ ਦੇ ਜ਼ਵਾਰ ਹੋ, ਗਵਾਹੀ ਦੇ ਸੋ, ਜਦੋਂ ਸੈਯਦ ਸੱਜਾਦ ਨੇ ਸ਼ਾਮ 'ਚ ਫੁੱਫੀ ਕੋ ਦਫਨ ਕੀਤਾ ਹੀ ਨਾ, ਮੈਂ ਬਿਸਮਿਲ੍ਲਾ ਕਰਾਂ। ਬਾਬਾ ਤੇਰਾ ਜ਼ਰਬ ਨਾਲ ਕੁੱਠਾਸ ਯਤੀਮ ਨੇ ਸਦਾਇਆ, ਚਾਚੇ ਅੱਬਾਸ ਦੇ ਬਾਜ਼ੂ ਕਲਮ ਹੋਏ ਯਤੀਮ ਨੇ ਸਦਾਇਆ। ਮਿੰਬਰ ਦੀ ਕਸਮ ਜਦਾਂ ਫੁੱਫੀ ਕੁ ਦਫਨ ਕੀਤਾ ਸੈਯਦਾ ਦੇ ਦਾਦੀ, ਹੁਣ ਮੈਂ ਯਤੀਮ। ਆਬਾਦ ਰਹੋ, ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ, ਤਾਂ ਰੱਜ ਕੇ ਮਾਤਮ ਕਰਨਾ ਦੇਖੇ ਮੇਰੇ ਪਾਸੇ, ਮੈਂ ਬਿਸਮਿਲ੍ਲਾ ਕਰਾਂ। ਸੈਯਦਾਦਾ ਸ਼ਾਮ 'ਚ ਫੁੱਫੀ ਕੁ ਦਫਨ ਕੀਤਾ ਸੈਯਦਾ ਦੇ ਦਾਦੀ, ਆ ਵਤਨ ਜੁਲੂ ਬੀਬੀ ਆਦੀਏ ਕਹਿੰਦਾ ਵਤਨ ਕਿਹੜਾ ਵਤਨ, ਮੇਰਾ ਉਹ ਵਤਨ ਜਿੱਥਾ ਮੇਰੀ ਰੁਲ ਮੋਈ ਦੀ ਕਬਰ। ਆਬਾਦ ਰਹੋ, ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ। ਅੰਜਨਾਵੇ ਤਾਂ ਅੱਖ ਦੀ ਮਿੰਨਤ ਕੀਤੀ ਕਰ, ਤੇਰੀ ਹੰਜ ਹੁਸੈਨ ਮਜ਼ਲੂਮ ਦੇ ਜ਼ਖਮਾਂ ਦਾ ਇਲਾਜ ਹੈ, ਮੈਂ ਬਿਸਮਿਲ੍ਲਾ ਕਰਾਂ। ਸੈਯਦਾਦਾ ਮੁਸਾਫਰਾਂ ਵਾਲੇ ਕਬਰਸਤਾਨ ਤੋਂ ਲੈ ਕੇ ਮੈਂ ਅੱਖੀ ਨਾਲ ਦੇਖ ਕੇ ਆਇਆ, ਆਲੀਆ ਸੈਣ ਦੀ ਕਬਰ ਤੱਕ ਸਫ਼ਰ ਬਣਦਾ ਹੈ 13 ਜਾਂ 14 ਕਿਲੋਮੀਟਰ। ਮਿੰਬਰ ਦੀ ਕਸਮ 35 ਸਾਲ ਇਤਨਾ ਟੁਰੀ ਆਈ ਜੋ ਪੱਥਰਾਂ ਤੇ ਰਾਹ ਬਣ ਗਿਆ। ਆਬਾਦ ਰਹੋ, ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ। ਸੈਯਦਾਦਾ ਹੈ ਦਾਦੀ, ਆ ਵਤਨ ਜਲੂ ਬੀਬੀ ਆਦੀ, ਮੇਰਾ ਉਹ ਵਤਨ ਹੈ ਜਿੱਥੇ ਮੇਰੀ ਧੀ ਦੀ ਕਬਰ ਹੈ, ਮੈਂ ਜ਼ਿੰਦਗੀ ਇਸੇ ਦੀ ਵਾਸਤੇ ਮੰਗੀ ਆਈ। 35 ਸਾਲ ਅਲੀ ਦੀ ਧੀ ਦੀ ਕਬਰ ਦੀ ਮਜਾਵਰੀ ਕੀਤੀ ਆ, ਰਾਹਗੀਰਾਂ ਕੋ ਪਾਣੀ ਪਿਲਵਾਵੇ ਆ, ਜਦੋਂ ਲੋਕ ਪਾਣੀ ਪੀ ਲਵਣਾ ਆਖੇ ਨਾ ਮਾਈ ਜੰਗਲ 'ਚ ਬੈਠੀਏ ਕਾਈ ਪਾਣੀ ਦੀ ਉਜਰਾ ਤੰਗ, ਬੀਬੀ ਆਦੀ ਹੋਰ ਕੁਝ ਨਾ ਮੰਗਦੀ, ਦੁਆ ਮੰਗੋ ਸ਼ਾਲਾ ਮੇਰੇ ਸਜਾ ਦੀ ਰਾਤ ਰੁਕ ਪਵੇ। ਆਬਾਦ ਰਹੋ, ਮੈਂ ਬਿਸਮਿਲ੍ਲਾ ਕਰਾਂ। ਦੁਨੀਆ ਦੇ ਦੁੱਖਾਂ ਤੋਂ ਆਜ਼ਾਦ ਹੋ ਕੇ ਹਸਨੈਨ ਦੀ ਮਾਂ ਜਦਾਂ ਕਬਰ ਦੇ ਅੰਦਰ ਆਏ ਨਾ ਭਾਈਜਾਨ, ਨਕੀਰੈਨ ਨੇ ਆ ਕੇ ਸਵਾਲ ਕੀਤੇ, ਮੇਰੀ ਪਾਕ ਸੈਨ ਨੇ ਜਿਹੜਾ ਦਰਦ ਭਰਿਆ ਜਵਾਬ ਦਿੱਤਾ, ਸੁਣਾਵਾਂ ਚਾ। ਜ਼ਰਾ ਦੇਰ ਕਰੋ ਰੁਕ ਬੈਰ ਵਜੋ ਮੇਰੇ ਆਏ ਬੈਠ ਮਹਿਮਾਨ, ਬੀਬੀ ਆਦਿ ਅੱਗੇ ਥੱਕ ਪਈਆਂ ਸ਼ਾਮ ਦੀਆਂ ਗਲੀਆਂ ਵਿੱਚ, ਕੀਤਾ ਹੁਣ ਆ ਕੇ ਆਰਾਮ, ਬੀਬੀ ਆਦਿ ਮੇਰੇ ਲੁੱਟੇ ਹੋਏ ਸੰਗਦੀ ਆਏ ਬੈਠ ਬੈ ਪੜਦੇ ਪਾਕ ਕੁਰਾਨ, ਯਾ ਰੱਬ ਵਸੇ ਜਾਨ ਦੇ ਦਿਲਬਰ ਹੁਸੈਨ, ਦਲਾ ਹੁਸੈਨ ਤੇਰੀਆਂ ਕੂਕਾਂ ਮਨਜ਼ੂਰ ਕਰੇ। ਮੈਂ ਬਿਸਮਿਲ੍ਲਾ ਕਰਾਂ, ਸ਼ਾਲਾ ਆਪਣੇ ਦੁੱਖਾਂ 'ਚ ਨਾ ਰਵੋ। ਔਖਾ ਜ਼ੀਨ ਤੂੰ ਲਤਾਈ, ਅਕਬਰ ਹੁਸੈਨ। ਆਬਾਦ ਰਹੋ, ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ। ਮੈਂ ਪਹਿਲੇ ਦੱਸਿਆ ਜੋ ਮਸਾਇਬ 'ਚ ਮਿੰਨਤ ਨਹੀਂ ਆਉਂਦੀ,
ਅਜ਼ਾਦਾਰ ਦੇ ਦਿਲ ਚ ਕਬਰੇ ਹੁਸੈਨ ਮਿੰਬਰ ਦੀ ਕਸਮ ਸਯਜ਼ਾਦਾਰ ਮੁਸਾਫਿਰ ਦਾ ਸਫ਼ਰ ਮੁੱਕ ਗਿਆ ਅਲੀ ਦੀਦੀ ਦਾ ਸਫ਼ਰ ਨਹੀਂ ਮੁੱਕਿਆ ਕਰਮਾ ਤਮ ਅਲੀ ਦੀਆਂ ਧੀਆਂ ਦਾ ਹਰ ਨਮਾਜ਼ੀ ਨਮਾਜ਼ ਪੜ੍ਹਨ ਦੇ ਬਾਅਦ ਦੁਆ ਮੰਗਦਾ ਹੈ ਅੱਜ ਦੀ ਮਜਲਿਸ ਵਿੱਚ ਮੈਂ ਅਲੀ ਦੀਦੀ ਦੀ ਇੱਕ ਦੁਆ ਸੁਣਾਉਣਾ ਚਾਹੁੰਦਾ ਮਗਰਬ ਇਸ਼ਾ ਦੀ ਨਮਾਜ਼ ਦੇ ਬਾਅਦ ਮੁਸੱਲੇ ਤੇ ਬੈਠੀ ਆਈ 18 ਭੇਰਾਵਾਂ ਦੀ ਭੈਣ ਜਡਾ ਹਸਨ ਭੀਰਾ ਕੁੜੇ ਦੀ ਆਈ ਆਦੀ ਆਈ ਅਮੀਰੀਆਂ ਮਾਣੇ ਜਡਾ ਹੁਸੈਨ ਭੀਰਾ ਕੁੜੇ ਦੀ ਆਈ ਆਦੀ ਆਈ ਬਾਦ ਨਜ਼ਰਾਂ ਤੂੰ ਮਹਿਫੂਜ਼ ਰਵੇ ਮਿੰਬਰ ਦੀ ਕਸਮ ਜਡਾ ਗਾਜ਼ੀ ਵੀਰਾ ਕੁੜੇ ਦੀ ਆਈ ਵਾਤ ਲੰਮੀਆਂ ਦੁਆਈ ਨਾਹੀ ਮੰਗਦੀ ਇੱਕਾ ਦੁਆ ਮੰਗਦੀ ਆਈ ਆਦੀ ਆਈ ਮੈਂ ਉਹ ਤਾਈ ਜੀਵਾਂ ਜੇ ਤਾਈ ਤੂੰ ਜੀਵੇ ਜੀ ਕਰਾ ਹੁਣ ਉਹਨੇ ਉਹ ਜਿਵੇਂ ਰੋਵਣ ਦਾ ਕੇ ਅੱਛਾ ਮੈਂ ਬਿਸਮਿਲ੍ਲਾ ਕਰਾਂ ਜਦਾਂ ਗਾਜ਼ੀ ਭੀਰਾ ਕੁੜੇ ਦੀ ਆਈ ਵਾਤ ਲੰਮੀਆਂ ਦੁਆਈ ਨਾਹੀ ਮੰਗਦੀ ਇੱਕਾ ਦੁਆ ਮੰਗਦੀ ਆਈ ਆਦੀ ਆਈ ਮੈਂ ਉਹ ਤਾਈ ਜੀਵਾਂ ਜੇ ਤਾਈ ਤੂੰ ਜੀਵੇ ਬੜੇ ਵੱਡੇ ਮਾਣ ਹਨ ਅਲੀ ਦੀਆਂ ਧੀਆਂ ਜਨਾਬ ਅੱਬਾਸ ਤੇ ਅੱਛਾ ਮੈਂ ਬਿਸਮਿਲ੍ਲਾ ਕਰਾਂ ਮਿੰਬਰ ਦੀ ਕਸਮ ਸਯਜ਼ਾਦਾ ਅੱਬਾਸ ਮੌਲਾ ਜਦਾ ਪਾਣੀ ਭਰ ਕੇ ਵਾਪਸ ਵੱਲੇ ਆਨ ਉੱਚੇ ਜੇ ਟਿੱਬੇ ਤੇ ਚੜ ਕੇ ਫਜ਼ਲ ਦੇ ਬਾਬੇ ਨੇ 9 ਲੱਖ ਦੇ ਨਾਲ ਇੱਕ ਗੱਲ ਕੀਤੀ ਆਈ ਸਯਜ਼ਾਦਾ ਮੈਂ ਅਲੀ ਦਾ ਬਹਾਦਰ ਪੋਤਰਾ 9 ਲੱਖ ਦੀ ਮੌਤ ਮੇਰੀ ਮੁੱਠੇ 'ਚ ਸਯਜ਼ਾਦਾ ਲੜਦਾ ਮੈਂ ਨਹੀਂ ਮੇਰੇ ਨਾਲ ਇੱਕ ਵਾਅਦਾ ਕਰੋ ਸਯਜ਼ਾਦਾ ਜਿਤਨਾ ਮਾਰਨਾ ਨੇ ਮੈਨੂੰ ਮਾਰੋ ਮੇਰੇ ਲਾਹਣ ਦੇ ਬਾਅਦ ਮੇਰੀਆਂ ਭੈਣੀ ਨੂੰ ਖੋਜਣਾ ਗਾਜ਼ੀ ਯਾਦ ਹੈ ਉਹ ਅਲੀ ਦੀਆਂ ਸ਼ਰੀਫ ਧੀਆਂ ਹੈ ਜੀ ਕਰਾਂ ਅੱਛਾ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਗਾਜ਼ੀ ਯਾਦ ਹੈ ਜਿਤਨਾ ਮਾਰਨਾ ਨੇ ਮੈਨੂੰ ਮਾਰੋ ਮੇਰੇ ਲਾਹਣ ਦੇ ਬਾਅਦ ਮੇਰੀਆਂ ਭੈਣੀ ਨੂੰ ਖੋਜਣਾ ਖਾਏ ਤੇਰੀ ਵਫਾ ਤੂੰ ਦਾਰਾਇਨ ਕੁਰਬਾਨ ਕਰਾਂ ਅੱਛਾ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਲਾਂਦੀ ਜਾਤ ਆਧਰ ਮੌਲਾ ਮੈਂ ਲਾਂਦਾ ਪੀਆਂ ਅੱਬਾਸ ਮੌਲਾ ਦੇ ਲਾਣ ਦੇ ਬਾਦ ਹੁਸੈਨ ਗਰੀਬ ਸਜਵਾਇਆ ਮੈਂ ਬਿਸਮਿਲ੍ਲਾ ਕਰਾਂ ਮਿੰਬਰ ਦੀ ਕਸਮ ਸਯਜ਼ਾਦਾ ਸ਼ਬੀਰ ਜਡਾ ਮਖਤਲ ਚਾਇਨ ਅੱਬਾਸ ਭਰਾ ਦਾ ਸੱਜਾ ਬਾਜ਼ੂ ਨਜ਼ਰ ਆਇਆ ਸਭ ਬਾਜ਼ੂ ਚਾ ਕੇ ਆਦਨ ਬਾਜ਼ੂ ਨਹੀਂ ਮੇਰੀ ਜ਼ੈਨਾ ਭੈਣ ਦਾ ਬੁਰਕਾ ਹੈ ਜਿਹੜੇ ਅਦਬ ਸੁਣ ਕੇ ਰੋਣ ਦੇ ਆਦੀ ਹੋ ਜੀ ਕਰਾ ਅੱਛਾ ਮੈਂ ਬਿਸਮਿਲ੍ਲਾ ਕਰਾਂ ਲੱਖ ਦਫਾ ਖਾ ਸਯਜ਼ਾਦਾ ਬਾਜ਼ੂ ਨਹੀਂ ਮੇਰੀ ਜ਼ੈਨਾ ਭੈਣ ਦਾ ਬੁਰਕਾ ਦੂਜਾ ਬਾਜ਼ੂ ਜਾ ਕੇ ਆਦਲੇ ਬਾਜ਼ੂ ਨਹੀਂ ਮੇਰੀ ਕਲਸੂ ਭੈਣ ਦਾ ਬੁਰਕਾ ਮੈਂ ਬਿਸਮਿਲ੍ਲਾ ਕਰਾਂ ਰੋ ਪਇਓ ਇੱਥਾਂ ਹੀ ਇੱਕ ਵੈਣ ਸੁਣਾਉਣਾ ਚਾਹੁੰਦਾ ਮੈਂ ਬਿਸਮਿਲ੍ਲਾ ਕਰਾਂ ਗਾਜ਼ੀ ਦੇ ਟੁੱਟ ਮਾਣ ਗਈ ਸੁਰਫਾ
ਰੱਖ ਸਰ ਰਹਵਾਰ ਜੀ ਗਰਦਨ ਤੇਰੀ ਹਾਜ਼ੀ ਵਾਲ ਵਾਲ ਕਰਮਾ ਤਮਲੀ ਦੀਆਂ ਧੀਆਂ ਦਾ ਜੀ ਕਰਾ ਕਰਾ ਰੱਖ ਸਰ ਰਹਵਾਰ ਜੀ ਗਰਦਨ ਤੇਰੇ ਹਗਾਜ਼ੀ ਵਾਲ ਵਾਲ ਅਗਰ ਗੱਲ ਸੁਣੇ ਜੇ ਮਾਤਮ ਕਰਨਾ ਤਾਂ ਮੈਂ ਬਿਸਮਿਲ੍ਲਾ ਕਰਾਂ ਕਿ ਹੋਇਆ ਕਿਆ ਹੈ ਗਾਜ਼ੀਆਂ ਦੇ ਪਾਸੇ ਘਿਨ ਵਾਜ਼ਨ ਮੈਂ ਕੁਝੇ ਪਾਸੇ ਹੋਵੇ ਢੇਰ ਹਜੂਮ ਸਿਪਾਹ ਦਾ ਮੈਂ ਕੁਜ਼ੀਨ ਤੋਂ ਲਾਹਦੇ ਬਿਨ ਬਾਜ਼ੂਆਂ ਦੇ ਨਾ ਦੇਖੇ ਚੰਨ ਜ਼ਹਰਾ ਸੈਯਦਾ ਦਾ ਜਲਦੀ ਨਾ ਕਰੇ ਮੇਰੀ ਜ਼ਖਮੀ ਮਾਂ ਮਿਲਣ ਆਈ ਖੜੀ ਜੀ ਕਰ ਅੱਛਾ ਚਲੋ ਤੇਰਾ ਰੋਵਣ ਤਾਂ ਦਿਲ ਹੈ ਮੈਂ ਕੰਜੂਸੀ ਨਾ ਕਰਾਂ ਇੱਕ ਵਹਿਣ ਮੈਂ ਹੋਰ ਚਪੜਾਂ ਸੈਯਦਾ ਬੜੀ ਮੁਸ਼ਕਲ ਨਾਲ ਹੁਸੈਨ ਭਰਾ ਦੀ ਲਾਸ਼ ਤੇ ਪਹੁੰਚੇ ਅਕਬਰ ਦੇ ਬਾਬੇ ਇਰਾਦਾ ਕੀਤਾ ਮੈਂ ਅੱਬਾਸ ਭਰਾ ਦੀ ਲਾਸ਼ ਚਾਕ ਖੈਮੇ ਘਿਨ ਵੰਜਾ ਮਿੰਬਰ ਦੀ ਕਸਮ ਤੜਪੀਏ ਫਜ਼ਲ ਦੇ ਬਾਬੇ ਦੀ ਲਾਸ਼ ਗਾਜ਼ੀਆਂ ਦੇ ਮੇਰੀ ਲਾਸ਼ ਨਾ ਚਾ ਓ ਮੈਂ ਅਕਬਰ ਨਹੀਂ ਤੇ ਅੱਬਾਸ ਨੇ ਰੋ ਫਰਮਾਇਆ ਮੈਂ ਡਹਿਦਾਰਿਆਂ ਜਿਵੇਂ ਟੇਕ ਤਲੀਆਂ ਤੈ ਔਖਾ ਅਕਬਰ ਜੀ ਕਰਾ ਅੱਛਾ ਗਾਜ਼ੀਆਂ ਦਾ ਤੇਰੇ ਗੱਲ ਵਿੱਚ ਅਕਬਰ ਬਹੀ ਪਾਈਆਂ ਉਸ ਔਖਾ ਵਕਤ ਨਿਭਾ ਮੇਰੇ ਬਾਜ਼ੂ ਚਮਕੇ ਗਾਜ਼ੀਆਂ ਦਾ ਅੱਗੇ ਪੁੱਤਰਾਂ ਦੀਆਂ ਲਾਸ਼ਾਂ ਚਾਚਾ ਥੱਕਾ ਹੋਇਆ ਆਬਾਦ ਰਹੋ ਜ਼ਿੰਦਾ ਸਲਾਮਤ ਰਹੋ ਇੰਜੇ ਹੱਕੇ ਮਜ਼ਲੂਮ ਦੇ ਗਮ ਵਿੱਚ ਰੋਵਣ ਦਾ ਉਹ ਅੱਖੀ ਕਿਸੇ ਹੋਰ ਗਮ ਵਿੱਚ ਨਾ ਰੋਵਣ ਜਿਹੜੀਆਂ ਮਜ਼ਲੂਮ ਕਰਬਲਾ ਦੇ ਗਮ ਵਿੱਚ ਰੋਣੀਆਂ ਹੰਝੂ ਸਾਫ਼ ਕਰਕੇ ਸਲਵਾਤ ਬੁਲੰਦ ਆਵਾਜ਼ ਨਾਲ ਪੜ੍ਹੋ ਮਜਲਿਸ ਤਾਂ ਮੇਰੇ ਹਿੱਸੇ ਦੀ ਹੋ ਗਈ ਲੇਕਿਨ ਮਜਲਿਸ ਨੂੰ ਮੁਕੰਮਲ ਕਰਨ ਵਾਸਤੇ ਇੱਕ ਦੋ ਸ਼ੇਰ ਕਸੀਦੇ ਦੇ ਉਸ ਤੋਂ ਬਾਅਦ ਜ਼ਿਕਰ ਮਸਾਇਬ ਪੜ੍ਹੀਏ ਕਸੀਦਾ ਜੀ ਸਾਰਿਆਂ ਦਾ ਇਹ ਪ੍ਰੋਗਰਾਮ ਇੱਕ ਸਲਵਾਤ ਮੁਹੱਬਤ ਨਾਲ ਪੜ੍ਹੋ ਅਤੇ ਬੁਲੰਦ ਆਵਾਜ਼ ਨਾਲ ਪੜ੍ਹੋ ਨਹੀਂ ਮਜਮਾ ਕਾਫੀ ਹੈ ਸਲਵਾਤ ਦੀ ਆਵਾਜ਼ ਬਹੁਤ ਝਿੱਕੀ ਉੱਚੀ ਸਲਵਾਤ ਪੜ੍ਹੋ ਜਿਨ੍ਹੇ ਹਮ ਆਪਣੀ ਨਜ਼ਰੋਂ ਸੇ ਗਿਰਾ ਦੇਤੇ ਹੈ ਜਿਨ੍ਹੇ ਹਮ ਆਪਣੀ ਨਜ਼ਰੋਂ ਸੇ ਗਿਰਾ ਦੇਤੇ ਹੈ ਯਹੀ ਵੋ ਆਂਸੂ ਹੈ ਜੋ ਦੋਜ਼ਖ ਕੋ ਬੁਝਾ ਦੇਤੇ ਹੈ ਜੀਨੇ ਵਾਲੋਂ ਸੇ ਤੋ ਮਰਨੇ ਵਾਲੇ ਹੀ ਬਿਹਤਰ ਹੈ ਕਿਉਂ ਸਰਕਾਰੇ ਅਲੀ ਕਬਰ ਮੇ ਸੂਰਤ ਤੋ ਦਿਖਾ ਦੇਤੇ ਹੈ ਆ ਬਾਤ ਲਓ ਜੀ ਬੰਦੇ ਨਮਾਜ਼ਾਂ ਪੜ੍ਹਦੇ ਨੇ ਲਾਲਚ ਕੀ ਹੈ ਬੋਲੋ ਸਾਰੇ ਬੋਲੋ ਨਾ ਯਾਰ ਲਾਲਚ ਕੀ ਹੈ ਜੰਨਤ ਰੋਜ਼ੇ ਰੱਖਦੇ ਨੇ ਲਾਲਚ ਕੀ ਹੈ ਜੰਨਤ ਹਜ ਪੜ੍ਹਦੇ ਨੇ ਲਾਲਚ ਕੀ ਹੈ ਜੰਨਤ ਲੇਕਿਨ ਜਿਹੜਾ ਜਿਹੜਾ ਬੰਦਾ ਜੰਤੀ ਹੈ ਮੈਂ ਜੰਤੀ ਦੀਆਂ ਨਿਸ਼ਾਨੀਆਂ ਦੇ ਸਾਹਮਣੇ ਚ ਬੋਲੋ ਕਸੀਦੇ ਦੀ ਸ਼ਕਲ ਵਿੱਚ ਸਾਰਿਆਂ ਦਾ ਇਹ ਪ੍ਰੋਗਰਾਮ ਸਲਵਾਤ ਸ਼ਹਿਜ਼ਾਦ ਅਲੀ ਅਸਗਰ ਦੀ ਫੌਜ ਤੋਂ ਲੈ ਕੇ ਅਲੀ ਅਕਬਰ ਦੇ ਮਾਤਮੀ ਤੱਕ ਬੁਲੰਦ ਆਵਾਜ਼ ਨਾਲ ਪੜ੍ਹੋ
ਦੋਜ਼ਖੀ ਹੈ ਜੜਾ ਕਰ ਇਨਕਾਰ ਹੁਸੈਨ ਦਾ। ਬਹੁਤ ਮਿਹਰਬਾਨੀ, ਇਹ ਗੱਲ ਸੱਚੀ ਹੈ ਨਾ? ਬੋਲੋ ਯਾਰ, ਇੰਜ ਨਹੀਂ ਆ, ਹੱਥ ਬੁਲੰਦ ਕਰੋ, ਹਰ ਬੰਦਾ ਬੋਲੇ ਹੈਦਾਰੀ। ਪੂਰੀ ਤਵੱਜੋ, ਦੋਜ਼ਖੀ ਹੈ ਜੜਾ ਹੁਸੈਨ ਦਾ। ਠਹਿਰ ਬੈਠਾ ਆ ਬਾਦ, ਸਾਰੇ ਬੋਲੋ ਯਾਰ, ਬਹੁਤ ਮਿਹਰਬਾਨੀ। ਜੰਨਤ ਵੈਸੀ ਲੁਤਫ ਉੱਠੈ ਸੀ ਜਿਹੜਾ ਜਿਹੜਾ ਹੈ ਹੁਬਦਾਰ, ਬੋਲੋ ਹੁਸੈਨ ਦਾ। ਇਸ ਪਾਕ ਮਿੰਬਰ 'ਤੇ ਖੜ ਕੇ ਹੁਣ ਦੱਸਣਾ ਚਾਹੁੰਦਾ, ਸੈਯਦਾਦਾ ਇੱਕ ਮਸ਼ਵਰਾ ਦੇਣਾ ਚਾਹੁੰਦਾ, ਅਗਰ ਤੇਰੀ ਵਾਲਦਾ ਜ਼ਿੰਦਾ ਹੈ ਤਾਂ ਉਸਦੇ ਕਦਮ ਚੁੰਮੇ, ਉਸਦਾ ਸ਼ੁਕਰੀਆ ਅਦਾ ਕਰੇ। ਅਗਰ ਦੁਨੀਆ ਤੋਂ ਚਲੇ ਗਏ ਤਾਂ ਉਹਨਾਂ ਦੀ ਕਬਰ 'ਤੇ ਜਾ ਕੇ, ਕਬਰ 'ਤੇ ਬੋਸਾ ਦੇ ਕੇ ਆਪਣੀ ਮਾਂ ਦਾ ਸ਼ੁਕਰੀਆ ਅਦਾ ਕਿਵੇਂ ਕਰਨਾ ਹੈ? ਪੂਰੀ ਤਵਜੋ, ਤੈ ਕੋ ਲਖ ਸਲਾਮ, ਤੇਰਾ ਰੁਤਬਾ ਹੈ ਕਮਾਲ ਦਾ, ਤੇਰਾ ਸ਼ੁਕਰੀਆ ਤਾਂ ਮੈਂ ਕੁਜਾਇਆ ਹੈ ਹਲਾਲ ਦਾ। ਹੁਣ ਬੋਲਿਓ ਜਿਵੇਂ ਬੋਲਣ ਦਾ ਹੱਕ ਹੈ। ਆ ਬਾਤ, ਬਹੁਤ ਮਿਹਰਬਾਨੀ। ਨਾਰਾ ਇੱਥੇ ਸੈਯਦਾਦਾ ਬਣਦਾ ਹਾ, ਬਹੁਤ ਮਿਹਰਬਾਨੀ। ਪੂਰੀ ਤਵਜੋ, ਤੈ ਕੋ ਲਖ ਸਲਾਮ, ਤੇਰਾ ਰੁਤਬਾ ਹੈ ਕਮਾਲ ਦਾ, ਤੇਰਾ ਸ਼ੁਕਰੀਆ ਤਾਂ ਮੈਂ ਕੁਜਾਇਆ ਹੈ ਹਲਾਲ ਦਾ, ਤੇਰੇ ਅੰਮਾ ਪੈਰ ਮੈਂ ਚੁੰਮਾ, ਤਵਜੋ ਪੈਰ ਮੈਂ ਚੁੰਮਾ, ਵਸਦਾ ਹੈ ਮੇਰੇ ਦਿਲ ਵਿੱਚ ਪਿਆਰ ਹੁਸੈਨ ਦਾ। ਆ ਬਾਤ, ਗਲੀ ਗਲੀ ਮੈਂ ਅਲੀ ਕੀ ਸਦਾਏ ਦੇਤਾ ਹੂੰ, ਗਲੀ ਗਲੀ ਮੈਂ ਅਲੀ ਕੀ ਸਦਾਏ ਦੇਤਾ ਹੂੰ, ਮੈਂ ਮੁਨਕਰਾਨੇ ਅਲੀ ਕੋ ਸਦਾਏ ਦੇਤਾ ਹੂੰ, ਗਲੀ ਗਲੀ ਮੈਂ ਅਲੀ ਕੀ ਸਦਾਏ ਦੇਤਾ ਹੂੰ, ਮੈਂ ਮੁਨਕਰਾਨੇ ਅਲੀ ਕੋ ਸਦਾਏ ਦੇਤਾ ਹੂੰ, ਅਲੀ ਕੇ ਨਾਮ ਸੇ ਜਬ ਜਬ ਖੁਸ਼ੀ ਮਿਲੇ ਮੁਝੇ, ਮੈਂ ਆਪਣੀ ਮਾਂ ਕੋ ਹਜ਼ਾਰੋਂ ਦੁਆਏ ਦੇਤਾ ਹੂੰ। ਵਾਹ ਵਾਹ, ਸਾਰੇ ਬੋਲੋ ਯਾਰ, ਬਹੁਤ ਮਿਹਰਬਾਨੀ। ਨਬੀਆਂ ਦੇ ਸੁਲਤਾਨ ਨਬੀ ਫਰਮਾਇਆ, ਯਾ ਅਲੀ, ਹਲਾਲੀ ਤੈਨੂੰ ਛੱਡ ਨਹੀਂ ਸਕਦਾ ਅਤੇ ਹਰਾਮੀ ਤੈਨੂੰ ਬੋਲੋ ਮੰਨ ਨਹੀਂ ਸਕਦਾ। ਇਸ ਜ਼ਿਮਨ ਵਿੱਚ ਭਾਈ ਜਾਨ, ਮੈਂ ਸ਼ੇਰ ਪੜ੍ਹਨਾ ਚਾਹੁੰਦਾ, ਪੂਰੀ ਤਵਜੋ, ਜਿਹੜਾ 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 ਬੰਦਾ ਹੋਵਣਾ ਮਵਾਲੀਏ, ਆਖਿਆ ਰਸੂਲ ਨੇ ਉਹ ਹੋਵਣਾ ਹਲਾਲੀਏ। ਸੁਭਾਨ ਅੱਲਾਹ, ਆ ਬਾਦ ਰਹੋ, ਹੱਟ ਕੇ ਸੁਰ ਲੈਂਦਾ, ਬਹੁਤ ਮਿਹਰਬਾਨੀ। ਪੂਰੀ ਤਵਜੋ, ਜਿਹੜਾ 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 ਬੰਦਾ ਹੋਵਣਾ ਮਵਾਲੀਏ, ਮੈਂ ਬਣਿਆ ਉਹ ਮਾਤਮਦਾਰ ਹੁਸੈਨ ਦਾ। ਆ ਬਾਤ, ਬਹੁਤ ਮਿਹਰਬਾਨੀ ਜੀ, ਬਿਸਮਿਲ੍ਲਾ ਕਰਾਂ, ਇੱਕ ਸਲਵਾਤ ਪੜ੍ਹੋ ਮੇਰੇ ਬਾਦਸ਼ਾਹ ਦੀ ਇੱਜ਼ਤ ਉਜ਼ਮਤ। ਇਹ ਮੇਰੀ ਜਾਨ ਮੇਰੀ ਰੋ
تمہیں رچائیں الحسین من والا من الحسین بسم اللہ کرم شام ہونے والی ہے صبح دی میلا شروع ہے جدا میلا ختم ہو سی کہ مومن ایک میل سفر کرنا ہو سی کہ مومن دو میل سفر کرنا ہو سی ممبر دی قسم کوئی ہو جائے مسافر جنا شام وجنا ہے آباد رہو میں بسم اللہ کرا میں بسم اللہ کرا میں بسم اللہ کرا ممبر دی قسم براد کسن دی ڈلائی بہن اتنا رو جگئی جو بھرا دا قتل بھول گیا آباد رہو میں بسم اللہ کرا میں بسم اللہ کرا ان شاء اللہ اپنے دکھاں چ نہ رہو قبر تو باہر اوئے ایک لحظہ میرے دیکھتے گیڑ نقصان سید آدھا ہے داس کہڑی زینبی کافلے ویچ یٹھی بھین دی کار پہے دی کرا میں بسم اللہ کرا اچھا سیدہ دادا سے کہڑی زینبی قافلے وچ اٹھی بھین دی کر داس کہڑی زینبی قافلے وچ اٹھی بھین دی کر ماتم کرنے تڑے کے میرے پاس سید آدا گھلتے کرباب دی آندھی پئی تڑی قبر تے جھاٹ مہمان سید آدا ایویں آندیاں بینی قبر تیرا سے صابران دا خیر بیٹھا ہے میں بسم اللہ کرا مجلس میرے حصے دی ہوگی دو وین میں ہور پڑھنے نے جڑے ادب سن کے رون دے آدی سید آداب زنجیر لہ گئے نشان رہ گئے آباد رہو میں بسم اللہ کرا میں بسم اللہ کرا ترونجا چترا محمل گھن کے بھائی جان ایہو ٹائم آئی جڈا علی دیدی بھیراواں دے قبرستان دے بننے تے آ کے کھڑ گئی ہے جابر دی پیے دید محمل گرنے شروع کی تیس آدھائی ایک دو ترائے لے کے آدھائے اے او تا نہیں او منا ترونجا محمل او منا آباد رہو میں بسم اللہ کرا نڑے آکے آدھائے ماری شریف خاندان دا لگ دا اے ٹبا ٹبا نہ سمجھے ٹبا اور مولا بن گیا
ਮਿੰਬਰ ਦੀ ਕਸਮ ਜਡਾ ਮੁਹੱਲੇ ਦਾ ਨਾਮ ਆਇਆ ਮੋਹਰੀ ਮਾਮਲ ਤੇ ਅਲੀ ਦੀ ਨੇ ਸੁਣਾ ਮਾਮਲ ਦੇ ਨਾਲ ਟੱਕਰ ਮਾਰ ਗਿਆ ਦੀ ਟਿੱਬੇ ਗੁਮਲਾ ਬਣਾਵਣ ਵਾਸਤੇ ਪੂਰਾ ਸਾਲ ਸ਼ਾਮ ਕੈਦਾ ਨਿਭਾਈ ਆਬਾਦ ਰਹੋ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਪੂਰਾ ਸਾਲ ਸ਼ਾਮ ਕੈਦਾ ਨਿਭਾਈਂਦੀ ਰਹੀਆਂ ਜਾ ਬਿਰਾਦਾ ਮੇਰੇ ਮੁਰਸ਼ਦ ਅੱਬਾਸ ਸਲਮਦਾਰ ਦਾ ਹੁਕਮ ਕੋਈ ਸਜ਼ਾ ਦਾ ਹੋਵੇ ਇੱਥੋਂ ਬੈਦਲ ਗੁਜ਼ਰੇ ਬੀਬੀ ਆਦੀਏ ਸਜਾਦ ਅੱਗੇ ਕਮੀਨਿਆਂ ਦੇ ਹੁਕਮ ਸੁਣਦੀ ਰਹੀ ਅੱਜ ਫੇਰਾਵਾਂ ਦੇ ਆਡਰ ਪੈ ਚੱਲਦੇ ਮਹਿਮਲ ਬਹਿਲਾ ਮੈਂ ਲਾਂਦੀ ਹਾਂ ਆਬਾਦ ਰਹੋ ਮੈਂ ਬਿਸਮਿਲ੍ਲਾ ਕਰਾਂ ਸੈਯਦਾਦਾ ਉੱਠਾਂ ਨੇ ਅਗਲੀਆਂ ਗੋਡੀਆਂ ਲਾਈਆਂ ਅਤੇ ਹੈਵਾਨ ਇੱਕ ਬੈ ਦੇ ਪਾਸੇ ਦੇਖ ਕੇ ਰੁਨੇ ਨੇ ਬੀਬੀ ਆਦੀ ਹੈ ਸਜਾਦ ਤੂੰ ਜੋ ਇਮਾਮ ਹੈਵਾਨਾਂ ਦੀਆਂ ਬੋਲੀਆਂ ਜਾਣਦਾ ਇਹ ਦੱਸਾਂ ਹੈਵਾਨ ਰੁਨੇ ਕਿਉਂ ਹਨ ਅਤੇ ਗੱਲ ਕਿਹੜੀ ਕੀਤੀ ਨੇ ਬਾਕਰ ਦੇ ਬਾਬੇ ਦੀ ਰਾਤ ਵਧੀ ਹੈ ਸਈਆ ਦਾਦਾ ਰੋ ਰੋ ਕੇ ਬਿਆਦਨ ਹੌਲੇ ਗੋਡੀ ਲਵਾਏ ਅੱਗੇ ਸ਼ਾਮ ਦੀ ਥੱਕੀ ਹੋਈ ਹੈ ਆਬਾਦ ਰਹੋ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਭਾਈ ਜਾਨ ਬਹਿ ਗਏ ਮਹਮਲ ਦੌੜ ਪਿਆ ਜਾਬਰ ਅਲਮ ਵਾਲੇ ਬਾਦਸ਼ਾਹ ਦੀ ਕਬਰ ਤੇ ਆ ਕੇ ਜਾਣ ਪੀਏ ਰੋ ਰੋ ਕੇ ਆਦਾ ਕਾਈ ਓ ਪਰੇ ਮੁਲਕ ਤੂੰ ਫਜ਼ਲ ਦਾ ਬਾਬਾ ਤੇ ਤੈਕੂ ਆਏ ਨੂੰ ਮਿਲਣ ਸਵਾਰ ਜਾ ਬਿਰਾਦਾ ਮੈਂ ਰੋਕ ਦਿੱਤਾ ਏ ਉਹ ਚੁੱਪ ਕਰ ਗਏ ਰਾਤ ਰੋਂਦਾ ਹੀ ਕਬੀ ਜਬ ਰਾਧਾ ਮੈਂ ਰੋਕ ਦਿੱਤਾ ਉਹ ਚੁੱਪ ਕਰ ਗਏ ਰਾਤ ਰੋਂਦਾ ਇੱਕ ਵੀ ਅਗਲੀ ਗੱਲ ਸੁਣੇ ਜੇ ਮਾਤਮ ਕਰਨਾ ਹੀ ਤਾਂ ਜਬ ਰਾਧਾ ਮੈਂ ਤੂੰ ਵੱਲ ਵੱਲ ਪੁੱਛਦੇ ਰਾਧਾ ਮੈਂ ਨਾ ਦੱਸਿਆ ਵਿੱਚੋਂ ਮਹਿਮਲਾਂ ਦੇ ਪੈ ਰੋਂਦੇ ਨੇ ਪਰਦਾ ਅਲੀ ਆ ਜਾ ਕੇ ਸ਼ਾਮ ਦੀ ਥੱਕੀ ਹੋਈ ਹੈ ਅਲੀ ਆ ਜਾ ਕੇ ਫਿਰਾਵਾਂ ਦੀ ਮੌਤ ਠਹਿਰ ਬੈਠਾ ਕੰਜੂਸੀ ਨਾ ਕਰੇਂਦਾ ਇੱਕ ਵੈਣ ਹੋਰ ਪੜਦਾ ਜਾਬਰ ਨੇ ਗੱਲ ਕੀਤੀ ਲਹਿ ਪਈਆਂ ਅਲੀ ਦੀਆਂ ਧੀਆਂ ਵੈਣ ਮੈਂ ਉਹ ਪੜਨਾ ਚਾਹੁੰਦਾ ਸੈਯਦਾਦਾ ਜਿਸ ਵੈਣ ਤੇ ਅਲੀ ਦੀ ਰੁੱਲੀ ਹੋਈ ਧੀ ਦੀ ਮੋਹਰ ਲੱਗੀ ਹੋਈ ਹੈ ਸਭ ਤੋਂ ਪਹਿਲੇ ਅਲੀ ਦੀਦੀ ਅੱਬਾਸ ਫਿਰਾ ਦੀ ਕਬਰ ਦੇ ਪਾਸੇ ਦੁਰੀਏ ਉਹ ਜਵਾਨਾ ਉਹ ਕਿਆ ਡਿਠਾਸ ਚੰਦ ਸਫੈਦ ਰੰਗ ਦੇ ਪਰਿੰਦੇ ਹਨ ਜਿਹੜੇ ਅੱਬਾਸ ਮੌਲਾ ਦੀ ਜ਼ਰੀ ਦਾ ਤਵਾਫ ਪੈ ਕਰਦੇ ਹਨ ਭਾਈ ਜਾਨ ਪਰਿੰਦਿਆਂ ਦੀ ਆਦਤ ਹੈ ਉੜਨਾ ਉੱਡੇ ਨਹੀਂ ਇੱਕ ਬੈ ਦੇ ਬਸਰੇ ਗਿਆ ਦਿਲ ਪਰਦਾ ਕਰੋ ਅਲੀ ਦੀ ਪਰਦੇਦਾਰ ਧੀ ਆ ਗਈ ਹੈ ਆਬਾਦ ਰਹੋ ਮੈਂ ਬਿਸਮਿਲ੍ਲਾ ਕਰਾਂ ਮੈਂ ਬਿਸਮਿਲ੍ਲਾ ਕਰਾਂ ਅਲੀ ਦੀ ਪਰਦੇਦਾਰ ਧੀ ਆ ਗਈ ਇੱਥੇ ਅਲੀ ਜੀ ਜੀ ਦਵੈਣ ਬੁਲੰਦ ਹੋਏ ਸੈਯਦਾਦਾ ਫੁੱਫੀ ਅੰਮਾ ਮੁੱਕੀ ਹੋਈ ਮੰਜ਼ਲ ਤੇ ਗੁਰਬਤ ਦਵੈਣ ਕਿਉਂ ਪੈ ਕਰਦੇ ਹੋ ਬੀਬੀ ਆਦਿ ਕਈ ਗੱਲ ਅੱਬਾਸ ਦੇ ਆਏ ਬਚਪਨ ਦੀ ਵੋ ਮੈਨੂੰ ਪੱਖੀਆਂ ਯਾਦ ਦਿਵਾਈ ਹੈ ਰੋਕ ਆਦਿਆਂ ਵੋ ਇਸ ਘਰ ਤੂੰ ਉੱਡ ਕੇ ਨਹੀਂ ਲੰਘਣਾ ਇਸ ਘਰ ਜ਼ਹਰਾ ਦੀ
بیبی آدی غازی بین شام دیا قیدہ نبا کے والائی اللہ اللہ علیہ وسلم قوم الظالمین میرے مالک ساری آج دی کلی جی عبادت اپنی بارگاہ چ منظور فرماؤ ڈاکٹر صاحب دی صفحہ ماتم وچھائی سائیں اپنی بارگاہ چ عبادت شمار فرماون دعا ہے جتنے مولا دے مدا خان پڑھ گئے اور میں حقیر دی نوکری حسین اپنی بارگاہ چ منظور فرماوے جیڑی بی بی شام دے زندہ نے چٹن دا سرانا بنا کے سمدی آئی تے مرد ویلے آدی آئی ویر سجاد میں کچھ ہکی جات دفن کرے میں شام دی گرمی کھا گئی ہے میری پاک سین اپنی بارگاہ چ عبادت شمار فرماوے دعا ہے جتنے ماتمی عزادار بیمار ہیں میرے مالک انہاں نو شفا کلی عطا فرماؤ جتنے بے اولاد ہیں حیاتیاں لے بیٹے عطا فرماؤ کریم اللہ ای نازک دور وچ ہر صاحب عزت دی عزت محفوظ فرماؤ میرے مالک اساں شیعہ نے حیدر قرار دا زندگی دا ہر سا ذکر شبیر اچ گزرے کریم اللہ اس مجلس پاک دا ثواب بھائی آصف خورشید دے روح تک پہنچاؤ اور انہاں نوں جوارے پینتن پاک نصیب فرماؤ میرے مالک ساڑھے بار میں آدھی دا جلد جلد ظہور فرماؤ مریے حسین حسین کریں دے اٹھی ویے علی علی کریں دے اللہم صلی علی محمد والے محمد مل کے نعرہ حیداری